ਹੈਲੋ ਦੋਸਤੋ, ਤੁਹਾਡਾ ਆਪਣੇ YouTube ਚੈਨਲ ਬੈਟਰ ਲਾਈਵਸ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਨੂੰ WhatsApp ਦੇ ਦੋ ਬਹੁਤ ਹੀ ਰੌਚਕ ਟ੍ਰਿਕ ਦੱਸਣ ਜਾ ਰਹੇ ਹਾਂ। ਸੋ ਇਹ ਦੇਖਣ ਲਈ ਇਸ ਵੀਡੀਓ ਨੂੰ ਅਖੀਰ ਤੱਕ ਦੇਖਦੇ ਰਹੋ। ਪਹਿਲਾਂ ਨਵੇਂ ਆਏ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਹੋਰ ਇੰਟਰਸਟਿੰਗ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਉਂਦੇ ਹਾਂ ਅਸੀਂ ਆਪਣੇ ਪਹਿਲੇ ਰੌਚਕ ਟ੍ਰਿਕ ਤੇ। ਹੁਣ ਤੱਕ ਅਸੀਂ ਇਹ ਜਾਣਦੇ ਹਾਂ ਕਿ WhatsApp ਤੇ ਕਿਸੇ ਨੂੰ ਵੀ ਪਹਿਲੀ ਵਾਰ ਮੈਸੇਜ ਕਰਨ ਲਈ ਉਸ ਦਾ ਨੰਬਰ ਆਪਣੇ ਫ਼ੋਨ ਵਿੱਚ ਸੇਵ ਕਰਨਾ ਪੈਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਅਸੀਂ ਫ਼ੋਨ ਵਿੱਚ ਨੰਬਰ ਸੇਵ ਕੀਤੇ ਬਿਨਾਂ ਵੀ ਉਸ ਨੰਬਰ 'ਤੇ WhatsApp ਮੈਸੇਜ ਭੇਜ ਸਕਦੇ ਹਾਂ? ਜੇਕਰ ਨਹੀਂ ਤਾਂ ਆਓ ਤੁਹਾਨੂੰ ਇਸ ਦਾ ਤਰੀਕਾ ਦੱਸਦੇ ਹਾਂ। ਜੋ ਤਰੀਕਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਸੇਫ ਹੈ, ਕਿਉਂਕਿ ਇਸ ਵਾਸਤੇ ਤੁਹਾਨੂੰ ਹੋਰ ਕੋਈ ਥਰਡ ਪਾਰਟੀ ਐਪ ਇੰਸਟਾਲ ਕਰਨ ਦੀ ਲੋੜ ਨਹੀਂ ਹੈ। ਸੋ ਆਓ ਸ਼ੁਰੂ ਕਰਦੇ ਹਾਂ। ਪਹਿਲੀ ਵਾਰ ਇਸ ਟ੍ਰਿਕ ਨੂੰ ਐਕਟੀਵੇਟ ਕਰਨ ਲਈ ਤੁਸੀਂ ਆਪਣੇ ਫ਼ੋਨ ਦੇ ਬਰਾਊਜ਼ਰ ਵਿੱਚ ਟਾਈਪ ਕਰੋ wa.me/91। ਹੁਣ ਬਿਨਾਂ ਕੋਈ ਸਪੇਸ ਦਿੱਤੇ ਉਹ ਨੰਬਰ ਲਿਖੋ ਜੋ ਤੁਹਾਡੇ ਫ਼ੋਨ ਵਿੱਚ ਸੇਵ ਨਹੀਂ ਹੈ ਅਤੇ ਉਸ ਨੂੰ ਤੁਸੀਂ WhatsApp 'ਤੇ ਪਹਿਲੀ ਵਾਰ ਮੈਸੇਜ ਭੇਜਣਾ ਚਾਹੁੰਦੇ ਹੋ। ਇਸ ਲਈ ਇੱਕ ਸ਼ਰਤ ਹੈ ਕਿ ਉਸ ਫ਼ੋਨ ਨੰਬਰ 'ਤੇ WhatsApp ਚੱਲਦਾ ਹੋਣਾ ਚਾਹੀਦਾ ਹੈ। ਇਹ ਨੰਬਰ ਲਿਖਣ ਤੋਂ ਬਾਅਦ ਐਂਟਰ ਕਰੋ। ਫ਼ੋਨ ਤੁਹਾਨੂੰ ਪੁੱਛੇਗਾ ਕਿ ਤੁਸੀਂ ਕਿਹੜੀ ਐਪ ਖੋਲ੍ਹਣੀ ਚਾਹੁੰਦੇ ਹੋ, ਤਾਂ ਤੁਸੀਂ WhatsApp ਸਿਲੈਕਟ ਕਰੋ। ਹੁਣ ਤੁਹਾਡੇ WhatsApp 'ਤੇ ਉਹੀ ਨੰਬਰ ਦੀ ਚੈਟ ਖੁੱਲ੍ਹ ਗਈ ਹੈ ਅਤੇ ਤੁਸੀਂ ਉਸ ਨੰਬਰ ਨੂੰ ਕੋਈ ਵੀ WhatsApp ਮੈਸੇਜ ਭੇਜ ਸਕਦੇ ਹੋ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਨੰਬਰ ਅਜੇ ਵੀ ਸੇਵ ਨਹੀਂ ਹੈ ਅਤੇ ਅਸੀਂ ਇਸ ਨੂੰ ਪਹਿਲੀ ਵਾਰ ਮੈਸੇਜ ਕਰ ਰਹੇ ਹਾਂ। ਹੁਣ ਅਸੀਂ ਤੁਹਾਨੂੰ WhatsApp ਬੰਦ ਕਰਕੇ ਦੁਬਾਰਾ ਖੋਲ੍ਹ ਕੇ ਵੀ ਦਿਖਾਉਂਦੇ ਹਾਂ। ਇਸ ਨੰਬਰ ਦੀ ਚੈਟ ਨੂੰ ਦੁਬਾਰਾ ਖੋਲ੍ਹ ਕੇ ਫਿਰ ਮੈਸੇਜ ਭੇਜ ਸਕਦੇ ਹਾਂ। ਦੂਜੀ ਵਾਰ ਮੈਸੇਜ ਭੇਜਣ ਲਈ ਤੁਹਾਨੂੰ ਦੁਬਾਰਾ ਬਰਾਊਜ਼ਰ ਖੋਲ੍ਹਣ ਦੀ ਲੋੜ ਨਹੀਂ ਹੈ। ਹੁਣ ਤੁਸੀਂ ਸਿੱਧੇ ਆਪਣੇ WhatsApp 'ਤੇ ਹੀ ਮੈਸੇਜ ਭੇਜ ਸਕਦੇ ਹੋ। ਹੁਣ ਵਾਰੀ ਹੈ ਦੂਜੇ ਟ੍ਰਿਕ ਦੀ। ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੇ WhatsApp ਤੋਂ ਆਪਣੇ ਖੁਦ ਦੇ ਨੰਬਰ ਨੂੰ ਵੀ ਮੈਸੇਜ ਭੇਜ ਸਕਦੇ ਹੋ? ਜੇਕਰ ਨਹੀਂ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸੱਚ ਹੈ। ਤੁਸੀਂ ਆਪਣੇ ਹੀ ਨੰਬਰ ਤੋਂ ਆਪਣੇ ਹੀ ਨੰਬਰ ਨੂੰ WhatsApp ਮੈਸੇਜ ਭੇਜ ਸਕਦੇ ਹੋ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਆਇਆ ਹੋਵੇਗਾ ਕਿ ਭਲਾ ਆਪਣੇ ਨੰਬਰ ਨੂੰ ਹੀ ਮੈਸੇਜ ਭੇਜਣ ਦਾ ਕੀ ਫਾਇਦਾ? ਇਸ ਦਾ ਫਾਇਦਾ ਇਹ ਹੈ ਕਿ ਤੁਸੀਂ ਕੋਈ ਵੀ ਜ਼ਰੂਰੀ ਮੈਸੇਜ ਜਾਂ ਆਪਣੇ ਜ਼ਰੂਰੀ ਦਸਤਾਵੇਜ਼ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, ਵੋਟਰ ਕਾਰਡ, ਬੈਂਕ ਪਾਸਬੁੱਕ ਵਗੈਰਾ ਵਗੈਰਾ ਦੀ ਫੋਟੋ ਆਪਣੇ ਨੰਬਰ 'ਤੇ ਭੇਜ ਕੇ ਸੁਰੱਖਿਅਤ ਰੱਖ ਸਕਦੇ ਹੋ, ਜਿਸ ਨੂੰ ਕਦੇ ਵੀ ਲੋੜ ਪੈਣ 'ਤੇ ਵਰਤ ਸਕਦੇ ਹੋ। ਇਸ ਤਰ੍ਹਾਂ ਦੀ ਜਾਣਕਾਰੀ ਜਾਂ ਦਸਤਾਵੇਜ਼ ਤੁਸੀਂ ਕਿਸੇ ਗੈਰ ਨੂੰ ਨਹੀਂ ਭੇਜ ਸਕਦੇ, ਕਿਉਂਕਿ ਉਸ ਦੀ ਗਲਤ ਵਰਤੋਂ ਹੋ ਸਕਦੀ ਹੈ। ਆਪਣੇ ਹੀ WhatsApp ਨੰਬਰ 'ਤੇ ਭੇਜਣ ਨਾਲ ਤੁਸੀਂ ਇਸ ਨੂੰ ਕਦੇ ਵੀ ਆਸਾਨੀ ਨਾਲ ਦੁਬਾਰਾ ਦੇਖ ਸਕਦੇ ਹੋ ਅਤੇ ਲੋੜ ਅਨੁਸਾਰ ਕਿਸੇ ਨੂੰ ਭੇਜ ਸਕਦੇ ਹੋ ਜਾਂ ਪ੍ਰਿੰਟ ਕਢਵਾ ਸਕਦੇ ਹੋ। ਹੁਣ ਤੁਹਾਨੂੰ ਇਸ ਦਾ ਫਾਇਦਾ ਤਾਂ ਸਮਝ ਆ ਹੀ ਗਿਆ ਹੋਵੇਗਾ, ਤਾਂ ਆਓ ਆਪਣੇ ਖੁਦ ਦੇ ਨੰਬਰ ਨੂੰ WhatsApp ਮੈਸੇਜ ਭੇਜਣ ਦਾ ਤਰੀਕਾ ਵੀ ਦੇਖੀਏ। ਇਸ ਦੂਜੀ ਟ੍ਰਿਕ ਨੂੰ ਵੀ ਪਹਿਲੀ ਵਾਰ ਐਕਟੀਵੇਟ ਕਰਨ ਲਈ ਆਪਣੇ ਫ਼ੋਨ ਦੇ ਬਰਾਊਜ਼ਰ ਵਿੱਚ ਟਾਈਪ ਕਰੋ wa.me/91। ਹੁਣ ਬਿਨਾਂ ਕੋਈ ਸਪੇਸ ਦਿੱਤੇ ਆਪਣਾ ਖੁਦ ਦਾ ਨੰਬਰ ਲਿਖੋ ਜਿਸ 'ਤੇ ਤੁਹਾਡਾ WhatsApp ਚੱਲ ਰਿਹਾ ਹੈ। ਇਹ ਨੰਬਰ ਲਿਖਣ ਤੋਂ ਬਾਅਦ ਐਂਟਰ ਕਰੋ। ਪਹਿਲਾਂ ਦੀ ਤਰ੍ਹਾਂ ਹੀ ਹੁਣ ਤੁਸੀਂ WhatsApp ਸਿਲੈਕਟ ਕਰੋ। ਹੁਣ ਤੁਹਾਡੇ WhatsApp 'ਤੇ ਤੁਹਾਡੇ ਆਪਣੇ ਨੰਬਰ ਦੀ ਚੈਟ ਖੁੱਲ੍ਹ ਗਈ ਹੈ ਅਤੇ ਤੁਸੀਂ ਆਪਣੇ ਖੁਦ ਦੇ ਨੰਬਰ ਨੂੰ ਕੋਈ ਵੀ WhatsApp ਮੈਸੇਜ ਜਾਂ ਕੋਈ ਫੋਟੋ ਜਾਂ ਜ਼ਰੂਰੀ ਜਾਣਕਾਰੀ ਭੇਜ ਸਕਦੇ ਹੋ। ਹੁਣ ਅਸੀਂ ਤੁਹਾਨੂੰ WhatsApp ਬੰਦ ਕਰਕੇ ਦੁਬਾਰਾ ਖੋਲ੍ਹ ਕੇ ਦਿਖਾਉਂਦੇ ਹਾਂ। ਤੁਸੀਂ ਆਪਣੇ ਨੰਬਰ ਦੀ ਚੈਟ ਨੂੰ ਫਿਰ ਖੋਲ੍ਹ ਕੇ ਮੈਸੇਜ ਭੇਜ ਸਕਦੇ ਹੋ। ਦੂਜੀ ਵਾਰ ਮੈਸੇਜ ਭੇਜਣ ਲਈ ਤੁਹਾਨੂੰ ਦੁਬਾਰਾ ਬਰਾਊਜ਼ਰ ਖੋਲ੍ਹਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਹੁਣ ਸਿੱਧੇ ਹੀ WhatsApp 'ਤੇ ਹੀ ਮੈਸੇਜ ਭੇਜ ਸਕਦੇ ਹੋ। ਜੇਕਰ ਅੱਜ ਦੇ ਦੱਸੇ ਗਏ ਇਹ ਟ੍ਰਿਕ ਤੁਹਾਨੂੰ ਚੰਗੇ ਲੱਗੇ ਹੋਣ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰ ਦਿਓ। ਹੋਰ ਵੀ ਬਹੁਤ ਸਾਰੀਆਂ ਜਾਣਕਾਰੀ ਭਰਪੂਰ ਅਤੇ ਰੌਚਕ ਵੀਡੀਓਜ਼ ਨੂੰ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਪ੍ਰੈਸ ਕਰਕੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਪ੍ਰਾਪਤ ਕਰੋ। ਧੰਨਵਾਦ।